ਜੰਗਲ ਦੇ ਵਿਚਕਾਰ ਇੱਕ ਗੁਫਾ ਦੇ ਵਿੱਚ ਇੱਕ ਕਾਮਲ ਫਕੀਰ ਅੱਲਾਹ ਤਾਲਾ ਦੀ ਇਬਾਦਤ ਕਰਿਆ ਕਰਦੇ ਸੀ। ਉਹ ਹਰ ਵਕਤ ਆਪਣੇ ਪਰਵਰਦਿਗਾਰ ਦੀ ਇਬਾਦਤ ਕਰਿਆ ਕਰਦੇ। ਉਹਨਾਂ ਨੂੰ ਆਪਣੇ ਭੋਜਨ ਪਾਣੀ ਦਾ ਕੋਈ ਫਿਕਰ ਨਹੀਂ ਸੀ, ਕਿਉਂਕਿ ਅੱਲਾਹ ਪਾਕ ਆਪਣੇ ਨੇਕ ਬੰਦਿਆਂ ਤੇ ਜਿਹੜੇ ਅੱਲਾਹ ਪਾਕ ਦੀ ਇਬਾਦਤ ਕਰਦੇ ਆ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਵੀ ਉਹ ਮੌਲਾ ਪਰਵਰਦਿਗਾਰ ਹੀ ਕਰਦਾ। ਉਸ ਫਕੀਰ ਦਾ ਖਾਣ ਪੀਣ ਦਾ ਪ੍ਰਬੰਧ ਵੀ ਅੱਲਾਹ ਪਾਕ ਨੇ ਆਪ ਕੀਤਾ। ਜਿਸ ਗੁਫਾ ਦੇ ਵਿੱਚ ਬਹਿ ਕੇ ਉਹ ਫਕੀਰ ਇਬਾਦਤ ਕਰਿਆ ਕਰਦੇ ਸੀ, ਉਹਦੇ ਲਾਗੇ ਇੱਕ ਅਨਾਰ ਦਾ ਪੇੜ ਉੱਗ ਗਿਆ, ਜਿਹਦੇ ਉੱਤੇ ਹਰ ਰੋਜ਼ ਮਿੱਠੇ ਮਿੱਠੇ ਅਨਾਰ ਲੱਗਦੇ। ਉਸ ਫਕੀਰ ਨੂੰ ਅੱਲਾਹ ਪਾਕ ਹਰ ਰੋਜ਼ 3 ਅਨਾਰ ਖਾਣ ਵਾਸਤੇ ਦਿੰਦੇ। ਉਹ ਫਕੀਰ ਵੀ ਖੁਸ਼ੀ ਖੁਸ਼ੀ ਉਹ 3 ਅਨਾਰ ਇਹ ਸੋਚ ਕੇ ਕਿ ਇਹ ਮੇਰੇ ਪਰਵਰਦਿਗਾਰ ਨੇ ਮੈਨੂੰ ਦਿੱਤੇ ਆ, ਇਹੀ ਮੇਰਾ ਰੁਜ਼ਗਾਰ ਆ, ਅਤੇ ਉਹ ਬੜੇ ਸ਼ੌਕ ਦੇ ਨਾਲ ਖਾਂਦਾ ਅਤੇ ਅੱਲਾਹ ਪਾਕ ਦੀ ਇਬਾਦਤ ਕਰਦਾ। ਉਹਦੇ ਮਨ ਵਿੱਚ ਵੀ ਇਹੀ ਹੁੰਦਾ ਕਿ ਮੈਂ ਅਨਾਰ ਖਾਵਾਂ ਅਤੇ ਬਸ ਅੱਲਾਹ ਪਾਕ ਦੀ ਇਬਾਦਤ ਕਰਾਂ। ਉਹ ਹਰ ਵਕਤ ਅੱਲਾਹ ਪਾਕ ਦੀ ਯਾਦ ਵਿੱਚ ਖੋਏ ਰਹਿੰਦੇ। ਕਹਿੰਦੇ ਆ ਕਿ ਜਿਹੜੇ ਜ਼ਿਆਦਾ ਅੱਲਾਹ ਪਾਕ ਦੀ ਇਬਾਦਤ ਕਰਦੇ ਆ, ਜ਼ਿਆਦਾ ਉਹਨੂੰ ਯਾਦ ਕਰਦੇ ਆ, ਫਿਰ ਕਦੀ ਨਾ ਕਦੀ ਅੱਲਾਹ ਪਾਕ ਵੀ ਉਹਨਾਂ ਦਾ ਇਮਤਿਹਾਨ ਜ਼ਰੂਰ ਲੈਂਦਾ ਕਿ ਇਹ ਪੱਕੇ ਆ ਜਾਂ ਕੱਚੇ ਆ। ਇਸੇ ਤਰ੍ਹਾਂ ਉਸ ਨੇਕ ਆਦਮੀ ਉਸ ਨੇਕ ਫਕੀਰ ਦੇ ਨਾਲ ਵੀ ਹੋਣ ਜਾ ਰਿਹਾ ਸੀ। ਅੱਲਾਹ ਪਾਕ ਨੇ ਉਹਨੂੰ ਇੱਕ ਇਮਤਿਹਾਨ ਦੇ ਵਿੱਚ ਪਾਇਆ। ਪਹਿਲਾਂ ਤਾਂ ਉਸ ਸ਼ਖਸ ਨੂੰ ਹਰ ਰੋਜ਼ ਸਮੇਂ ਸਿਰ 3 ਅਨਾਰ ਮਿਲ ਜਾਇਆ ਕਰਦੇ ਸੀ, ਜਿਨ੍ਹਾਂ ਨੂੰ ਖਾ ਕੇ ਉਹ ਇਬਾਦਤ ਕਰਦਾ। ਪਰ ਅੱਜ ਤੋਂ ਹੀ ਅੱਲਾਹ ਪਾਕ ਨੇ ਉਸ ਦਰਖਤ 'ਤੇ ਅਨਾਰ ਉਗਾਉਣੇ ਬੰਦ ਕਰ ਦਿੱਤੇ। ਉਹ ਆਦਮੀ ਆਪਣੀ ਇਬਾਦਤ ਤੋਂ ਫਾਰਿਗ ਹੋ ਕੇ ਅਨਾਰ ਲੈਣ ਗਿਆ ਤਾਂ ਕੀ ਦੇਖਦਾ, ਦਰਖਤ 'ਤੇ ਇੱਕ ਵੀ ਅਨਾਰ ਨਹੀਂ ਆ। ਉਸ ਦਿਨ ਉਸ ਸ਼ਖਸ ਨੇ ਫਕੀਰ ਨੇ ਸਬਰ ਕੀਤਾ, ਫਿਰ ਇਬਾਦਤ ਕੀਤੀ। ਅਗਲੇ ਦਿਨ ਫਿਰ ਉਹ ਅਨਾਰ ਲੈਣ ਵਾਸਤੇ ਉਸ ਦਰਖਤ ਦੇ ਕੋਲ ਗਿਆ। ਅੱਜ ਵੀ ਉਸ ਦਰਖਤ 'ਤੇ ਕੋਈ ਅਨਾਰ ਨਹੀਂ ਸੀ। ਹੌਲੀ ਹੌਲੀ ਉਹਦੀ ਭੁੱਖ ਵੀ ਵੱਧ ਰਹੀ ਸੀ। ਤੀਸਰੇ ਦਿਨ ਵੀ ਉਹਨੂੰ ਕੋਈ ਅਨਾਰ ਨਾ ਮਿਲਿਆ। ਉੱਧਰ ਭੁੱਖ ਦੀ ਵੀ ਹੱਦ ਹੋ ਚੁੱਕੀ ਸੀ, ਸਰੀਰ ਕਮਜ਼ੋਰ ਹੋਣ ਲੱਗ ਪਿਆ ਸੀ। ਉਹ ਸੋਚਦਾ ਕਿ ਮੈਨੂੰ ਅਨਾਰ ਮਿਲਣੇ ਕਿਉਂ ਬੰਦ ਹੋ ਗਏ। ਹੌਲੀ ਹੌਲੀ ਹਾਲਾਤ ਇੰਨੇ ਬੇਕਾਬੂ ਹੋ ਗਏ ਕਿ ਭੁੱਖ ਹੁਣ ਉਸ ਤੋਂ ਬਰਦਾਸ਼ਤ ਨਹੀਂ ਸੀ ਹੋ ਰਹੀ। ਬਜਾਏ ਇਸ ਦੇ ਕਿ ਉਹ ਅੱਲਾਹ ਪਾਕ ਦੇ ਅੱਗੇ ਇਹ ਦੁਆ ਕਰਦਾ ਕਿ ਮੈਨੂੰ ਅਨਾਰ ਮਿਲ ਜਾਣ, ਉਹ ਆਪਣੀ ਗੁਫਾ ਦੇ ਵਿੱਚੋਂ ਬਾਹਰ ਆਇਆ ਅਤੇ ਪਹਾੜ ਤੋਂ ਥੱਲੇ ਨੂੰ ਤੁਰ ਪਿਆ। ਉਸ ਪਹਾੜ ਦੇ ਥੱਲੇ ਇੱਕ ਨਗਰ ਵਸਿਆ ਹੋਇਆ ਸੀ, ਜਿਹਦੇ ਵਿੱਚੋਂ ਕੁਝ ਮੰਗ ਕੇ ਖਾਣ ਬਾਰੇ ਸੋਚਦਾ ਹੋਇਆ ਉਸ ਨਗਰ ਦੇ ਵਿੱਚ ਜਾ ਵੜਿਆ। ਉਸ ਫਕੀਰ ਨੇ ਸੋਚਿਆ ਕਿ ਮੈਨੂੰ ਇੱਥੋਂ ਕੁਝ ਨਾ ਕੁਝ ਖਾਣ ਨੂੰ ਮਿਲ ਜਾਵੇਗਾ ਅਤੇ ਉਹ ਖਾ ਕੇ ਮੈਂ ਵਾਪਸ ਆਪਣੀ ਗਾਰ ਦੇ ਵਿੱਚ ਚਲਾ ਜਾਵਾਂਗਾ ਅਤੇ ਅੱਲਾਹ ਪਾਕ ਦੀ ਇਬਾਦਤ ਕਰਾਂਗਾ। ਇਹੀ ਸੋਚ ਕੇ ਉਹ ਪਹਿਲੇ ਘਰ ਗਿਆ। ਪਹਿਲੇ ਘਰ ਜਾ ਕੇ ਉਹਨੇ ਦਰਵਾਜ਼ਾ ਖਟਖਟਾਇਆ ਤਾਂ ਅੰਦਰੋਂ ਇੱਕ ਸ਼ਖਸ ਨੇ ਦਰਵਾਜ਼ਾ ਖੋਲ੍ਹਿਆ। ਉਹ ਸ਼ਖਸ ਪੇਸ਼ੇ ਤੋਂ ਚੋਰ ਸੀ, ਲੋਕਾਂ ਦੇ ਘਰ ਚੋਰੀਆਂ ਕਰਕੇ ਉਹ ਆਪਣਾ ਜੀਵਨ ਯਾਪਨ ਕਰਿਆ ਕਰਦਾ ਸੀ। ਫਕੀਰਾਂ ਨੂੰ ਵੀ ਪਤਾ ਸੀ ਕਿ ਇਹ ਘਰ ਚੋਰ ਦਾ, ਪਰ ਉਹਨਾਂ ਨੂੰ ਭੁੱਖ ਇੰਨੀ ਜ਼ਿਆਦਾ ਲੱਗੀ ਹੋਈ ਸੀ,
ਉਹਨਾਂ ਨੇ ਵੀ ਨਹੀਂ ਸੋਚਿਆ ਕਿ ਇਹਦੇ ਘਰ ਵਿੱਚੋਂ ਜੇਕਰ ਕੁਝ ਖਾਣ ਨੂੰ ਮਿਲਿਆ ਤਾਂ ਉਹ ਨਾਪਾਕ ਹੋਵੇਗਾ, ਉਹ ਕਿਸੇ ਦਾ ਹੱਕ ਮਾਰਿਆ ਹੋਵੇਗਾ ਜੋ ਅੱਲਾਹ ਤਾਲਾ ਨੂੰ ਕਦੇ ਮਨਜ਼ੂਰ ਨਹੀਂ ਹੋਵੇਗਾ। ਭੁੱਖ ਇੰਨੀ ਜ਼ਿਆਦਾ ਸੀ ਕਿ ਭੁੱਖ ਦੀ ਅੱਗ ਅੱਗੇ ਉਹ ਇਹ ਫਕੀਰ ਸੋਚਣਾ ਭੁੱਲ ਗਿਆ ਕਿ ਇਹ ਅੱਲਾਹ ਪਾਕ ਦੇ ਬਾਰਗਾਹ ਦੇ ਵਿੱਚ ਇੱਕ ਖਤਾ ਆ ਜਿਹੜੀ ਉਹਨੂੰ ਨਹੀਂ ਕਰਨੀ ਚਾਹੀਦੀ। ਭੁੱਖ ਦੇ ਬਸ ਵਿੱਚ ਆ ਕੇ ਉਹ ਉਸ ਸ਼ਖਸ ਨੂੰ ਕਹਿਣ ਲੱਗਾ ਕਿ ਮੈਂ ਪਹਾੜ ਦੀ ਉਸ ਗਾਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਅੱਲਾਹ ਪਾਕ ਦੀ ਇਬਾਦਤ ਕਰ ਰਿਹਾ। ਅੱਲਾਹ ਪਾਕ ਨੇ ਮੇਰੇ 'ਤੇ ਬੜਾ ਕਰਮ ਕੀਤਾ, ਮੈਨੂੰ 3 ਅਨਾਰ ਹਰ ਰੋਜ਼ ਮਿਲ ਜਾਂਦੇ ਸੀ, ਪਰ ਪਿਛਲੇ ਕਈ ਦਿਨਾਂ ਤੋਂ ਮੈਨੂੰ 1 ਵੀ ਅਨਾਰ ਨਹੀਂ ਮਿਲਿਆ। ਭੁੱਖ ਦੇ ਨਾਲ ਮੇਰਾ ਬੁਰਾ ਹਾਲ ਆ, ਮੈਂ ਸੋਚਿਆ ਕਿ ਤੁਹਾਡੇ ਘਰੋਂ ਸ਼ਾਇਦ ਮੈਨੂੰ ਕੁਝ ਖਾਣ ਨੂੰ ਮਿਲ ਜਾਵੇ। ਉਸ ਚੋਰ ਨੇ ਆਪਣੇ ਘਰ ਵਿੱਚ ਇੱਕ ਕੁੱਤਾ ਰੱਖਿਆ ਹੋਇਆ ਸੀ, ਉਹਦੇ ਪਾਉਣ ਵਾਸਤੇ 4 ਬਾਸੀ ਰੋਟੀਆਂ ਪਈਆਂ ਸੀ, ਉਹੀ ਕੁੱਤੇ ਦੀਆਂ ਬਈਆਂ ਰੋਟੀਆਂ ਉਹਨੇ ਫਕੀਰ ਨੂੰ ਦੇ ਦਿੱਤੀਆਂ। ਫਕੀਰ ਉਹ 4 ਰੋਟੀਆਂ ਲੈ ਕੇ ਪਹਾੜ ਵੱਲ ਨੂੰ ਤੁਰ ਪਿਆ। ਉਹ ਫਕੀਰ 4 ਰੋਟੀਆਂ ਲੈ ਕੇ ਘਰੋਂ ਬਾਹਰ ਆਇਆ, ਆ ਕੇ ਇੱਕ ਦਰਖਤ ਦੇ ਥੱਲੇ ਬੈਠ ਗਿਆ, ਸੋਚਿਆ ਚਲੋ ਇੱਥੇ ਹੀ ਰੋਟੀ ਖਾ ਕੇ ਉੱਪਰ ਪਹਾੜ 'ਤੇ ਜਾਇਆ ਜਾਵੇਗਾ। ਜਿੱਦਾਂ ਹੀ ਉਹ ਫਕੀਰਾਂ ਨੇ ਪਹਿਲੀ ਰੋਟੀ ਖਾਣ ਦੀ ਕੋਸ਼ਿਸ਼ ਕੀਤੀ, ਉਸ ਚੋਰ ਦਾ ਕੁੱਤਾ ਜਿਹਨੇ ਦੇਖ ਲਿਆ ਸੀ ਕਿ ਮੇਰੇ ਮਾਲਕ ਨੇ ਇਸ ਫਕੀਰ ਨੂੰ ਮੇਰੀਆਂ 4 ਰੋਟੀਆਂ ਦੇ ਦਿੱਤੀਆਂ ਖਾਣ ਵਾਸਤੇ, ਤਾਂ ਉਹ ਉਸ ਫਕੀਰ ਦੇ ਪਿੱਛੇ ਪਿੱਛੇ ਹੀ ਤੁਰੇ ਆ ਰਿਹਾ ਸੀ। ਫਕੀਰਾਂ ਨੂੰ ਦੇਖ ਕੇ ਉਹ ਕੁੱਤਾ ਉਹਨਾਂ ਦੇ ਕੋਲ ਆ ਕੇ ਭੌਂਕਣ ਲੱਗ ਪਿਆ। ਫਕੀਰਾਂ ਨੇ ਡਰਦਿਆਂ ਨੇ ਇੱਕ ਰੋਟੀ ਉਸ ਕੁੱਤੇ ਨੂੰ ਪਾ ਦਿੱਤੀ। ਉਸ ਕੁੱਤੇ ਨੇ ਰੋਟੀ ਖਾਧੀ ਤੇ ਫਿਰ ਫਕੀਰਾਂ ਦੇ ਵੱਲ ਦੇਖ ਕੇ ਭੌਂਕਣ ਲੱਗ ਪਿਆ। ਫਕੀਰ ਨੇ ਉਹਨੂੰ ਦੂਸਰੀ ਰੋਟੀ ਵੀ ਪਾ ਦਿੱਤੀ। ਉਹ ਕੁੱਤੇ ਨੇ ਦੂਸਰੀ ਰੋਟੀ ਖਾਧੀ ਤੇ ਫਿਰ ਭੌਂਕਣ ਲੱਗ ਪਿਆ। ਫਕੀਰਾਂ ਨੇ ਉਹਨੂੰ ਤੀਸਰੀ ਰੋਟੀ ਪਾਈ, ਕੁੱਤਾ ਉਹ ਤੀਸਰੀ ਰੋਟੀ ਵੀ ਖਾ ਗਿਆ ਤੇ ਫਿਰ ਭੌਂਕਣ ਲੱਗਾ। ਫਕੀਰਾਂ ਦੇ ਕੋਲ ਇੱਕ ਆਖਰੀ 4th ਰੋਟੀ ਬਚ ਗਈ। ਉਹ ਸੋਚਣ ਲੱਗੀ ਕਿ ਜੇਕਰ ਮੈਂ ਇਹਨੂੰ ਇਹ ਰੋਟੀ ਵੀ ਪਾ ਦਿੱਤੀ ਤੇ ਮੇਰਾ ਕੀ ਬਣੇਗਾ, ਮੇਰੇ ਕੋਲ ਤਾਂ ਹੋਰ ਕੁਝ ਖਾਣ ਨੂੰ ਵੀ ਨਹੀਂ ਆ। ਫਕੀਰਾਂ ਨੇ ਉਸ ਕੁੱਤੇ ਨੂੰ 4th ਰੋਟੀ ਨਾ ਪਾਈ ਤੇ ਉਸ ਕੁੱਤੇ ਨੂੰ ਉਹ ਫਕੀਰ ਕਹਿਣ ਲੱਗੇ ਕਿ ਤੂੰ ਬੜਾ ਬੇਸ਼ਰਮ ਆ, ਮੈਂ ਤੇਰੇ ਸਾਹਮਣੇ ਤੇਰੇ ਮਾਲਕ ਤੋਂ ਭੀਖ ਮੰਗ ਕੇ ਇਹ 4 ਰੋਟੀਆਂ ਲੈ ਕੇ ਆਇਆ ਸੀ, ਤੂੰ ਕਿੰਨਾ ਲਾਲਚੀ ਆ, ਕਿੰਨਾ ਬੇਸ਼ਰਮ ਆ, ਮੈਂ ਤੈਨੂੰ 3 ਰੋਟੀਆਂ ਪਾ ਦਿੱਤੀਆਂ ਫਿਰ ਵੀ ਤੂੰ ਮੇਰੇ ਵੱਲੋਂ ਦੇਖ ਕੇ ਭੌਂਕ ਰਿਹਾ, ਹੁਣ ਇਹ ਮੇਰੇ ਕੋਲ 4th ਰੋਟੀ ਬਚੀ ਆ, ਇਹ ਤਾਂ ਮੈਨੂੰ ਖਾ ਲੈਣ ਦੇ, ਆਪਣੇ ਮਾਲਕ ਦੀ ਸ਼ਰਮ ਕਰ ਜਿਹਨੇ ਮੇਰੇ 'ਤੇ ਤਰਸ ਕਰਕੇ ਮੈਨੂੰ ਇਹ ਰੋਟੀਆਂ ਦਿੱਤੀਆਂ, ਅਤੇ ਤੂੰ ਉਸੇ ਮਾਲਕ ਦਾ ਕੁੱਤਾ ਆ, ਤੂੰ ਉਹਦੀ ਸ਼ਰਮ ਕਰ ਅਤੇ ਮੈਨੂੰ ਇਹ 4th ਰੋਟੀ ਖਾਣ ਦੇ। ਜਦੋਂ ਫਕੀਰਾਂ ਨੇ ਇੰਨੀਆਂ ਗੱਲਾਂ ਉਸ ਕੁੱਤੇ ਨੂੰ ਕਹੀਆਂ ਤਾਂ ਅੱਲਾਹ ਪਾਕ ਨੇ ਐਸਾ ਕਰਮ ਕੀਤਾ ਕਿ ਉਸ ਕੁੱਤੇ ਨੂੰ ਜ਼ੁਬਾਨ ਦੇ ਦਿੱਤੀ। ਕੁੱਤਾ ਇਨਸਾਨੀ ਜ਼ੁਬਾਨ ਵਿੱਚ ਬੋਲਿਆ ਕਿ ਐ ਬੇਸ਼ਰਮ ਇਨਸਾਨ, ਤੂੰ ਤਾਂ ਅੱਲਾਹ ਪਾਕ ਦੀ ਇਬਾਦਤ ਕਰਨ ਵਾਲਾ ਇਨਸਾਨ ਆ, ਅੱਲਾਹ ਪਾਕ ਦੀ ਰਜ਼ਾ ਵਿੱਚ ਰਹਿਣ ਵਾਲਾ ਇਨਸਾਨ ਆ, ਤੂੰ ਹਰ ਵੇਲੇ ਅੱਲਾਹ ਪਾਕ ਦੀ ਇਬਾਦਤ ਕਰਦਾ, ਅੱਲਾਹ ਪਾਕ ਨੇ ਇਸ ਤੋਂ ਖੁਸ਼ ਹੋ ਕੇ ਤੈਨੂੰ 3 ਜੰਨਤੀ ਅਨਾਰ ਦਿੱਤੇ, ਹਰ ਰੋਜ਼ ਤੇਰੇ ਖਾਣ ਵਾਸਤੇ ਉਹ ਜੰਨਤੀ ਅਨਾਰ ਭੇਜਦਾ ਰਿਹਾ। ਜਿਸ ਜੰਗਲ ਵਿੱਚ ਆਸੇ ਪਾਸੇ ਖਾਣ ਲਈ ਕੁਝ ਵੀ ਨਹੀਂ,
ਕੋਈ ਇਨਸਾਨ ਕੋਈ ਜਾਨਵਰ ਨਹੀਂ, ਉੱਥੇ ਵੀ ਅੱਲਾ ਪਾਕ ਨੇ ਤੈਨੂੰ ਜੰਨਤ ਦੇ ਅਨਾਰ ਅਤਾ ਕੀਤੇ। ਤੂੰ ਮੈਨੂੰ ਬੇਸ਼ਰਮ ਮੈਨੂੰ ਲਾਲਚੀ ਕਹਿ ਰਿਹਾ, ਮੈਂ ਤਾਂ ਤੇਰੇ ਤੋਂ ਆਪਣੇ ਮਾਲਕ ਦੀਆਂ ਦਿੱਤੀਆਂ ਰੋਟੀਆਂ ਹੀ ਮੰਗ ਰਿਹਾ। ਮੈਂ ਇੱਕ ਕੁੱਤਾ ਆਪਣੇ ਮਾਲਕ ਦਾ ਫਿਰ ਵੀ ਵਫ਼ਾਦਾਰ ਕਿ ਆਪਣੇ ਮਾਲਕ ਦੀਆਂ ਰੋਟੀਆਂ ਮੰਗ ਰਿਹਾ, ਉਹੀ ਰੋਟੀਆਂ ਖਾ ਰਿਹਾ। ਪਰ ਤੂੰ ਤਾਂ ਇਨਸਾਨ ਆ, ਅੱਲਾ ਪਾਕ ਦੀ ਇਬਾਦਤ ਕਰਨੇ ਵਾਲਾ ਆਪਣੇ ਆਪ ਨੂੰ ਫਕੀਰ ਕਹਿੰਦਾ। ਕੀ ਤੈਨੂੰ ਆਪਣੇ ਪਰਵਰਦਿਗਾਰ 'ਤੇ ਵਿਸ਼ਵਾਸ ਨਹੀਂ ਸੀ, ਉਹਦੇ 'ਤੇ ਤਵੱਕਲ ਨਹੀਂ ਸੀ, ਕਿ ਤੈਨੂੰ ਉਹਦੀ ਰਹਿਮਤ 'ਤੇ ਯਕੀਨ ਨਹੀਂ ਸੀ ਕਿ ਜਿਹੜਾ ਤੂੰ ਆਪਣੇ ਪਰਵਰਦਿਗਾਰ ਨੂੰ ਛੱਡ ਕੇ ਇੱਕ ਇਨਸਾਨ ਦੇ ਕੋਲ ਆ ਕੇ ਭੀਖ ਮੰਗਣ ਲੱਗ ਪਿਆ, ਇੱਕ ਇਨਸਾਨ ਦੇ ਆ ਕੇ ਮਿੰਨਤਾਂ ਕਰਨ ਲੱਗ ਪਿਆ? ਸਿਰਫ 4-5 ਦਿਨ ਦੀ ਭੁੱਖ ਤੇਰੇ ਤੋਂ ਸਹਿ ਨਾ ਹੋਈ। ਅੱਲਾ ਪਾਕ ਬੜਾ ਮਿਹਰਬਾਨ ਆ, ਉਹ ਕਦੀ ਕਿਸੇ ਦਾ ਹੱਕ ਨਹੀਂ ਰੱਖਦਾ। ਪਰ ਅੱਲਾ ਪਾਕ ਇਸ ਸਮੇਂ ਤੇਰਾ ਇਮਤਿਹਾਨ ਲੈ ਰਿਹਾ ਸੀ, ਜਿਹਦੇ ਵਿੱਚ ਤੂੰ ਫੇਲ ਹੋ ਗਿਆ। ਆਪਣੇ ਮਾਲਕ ਨੂੰ ਛੱਡ ਕੇ ਤੂੰ ਗੈਰਾਂ ਅੱਗੇ ਹੱਥ ਫੈਲਾਏ, ਉਹ ਵੀ ਇੱਕ ਚੋਰ ਦੇ ਅੱਗੇ। ਤੂੰ ਅੱਲਾ ਪਾਕ ਦਾ ਵੀ ਡਰ ਨਾ ਰੱਖਿਆ ਕਿ ਜੇਕਰ ਮੈਂ ਕਿਸੇ ਦਾ ਹੱਕ ਮਾਰ ਕੇ ਬਣਾਈ ਹੋਈ ਰੋਟੀ ਖਾਧੀ ਤਾਂ ਮੇਰਾ ਸਭ ਕੁਛ ਜਾਂਦਾ ਲੱਗੇਗਾ। ਤੂੰ ਆਪਣੇ ਮਾਲਕ ਦਾ ਡਰ ਨਹੀਂ ਰੱਖਿਆ, ਆਪਣੀ ਭੁੱਖ ਨੂੰ ਅੱਗੇ ਰੱਖਿਆ। ਹੁਣ ਦੱਸ, ਕੌਣ ਬੇਸ਼ਰਮ ਕੌਣ ਲਾਲਚੀ ਆ? ਮੈਂ ਤਾਂ ਇੱਕ ਜਾਨਵਰ ਹਾਂ, ਬੇਅਕਲਾ ਬੇਸਮਝਾ। ਪਰ ਤੂੰ ਤਾਂ ਇੱਕ ਇਨਸਾਨ ਸੀ, ਉਹ ਵੀ ਅੱਲਾ ਪਾਕ ਦੀ ਇਬਾਦਤ ਕਰਨ ਵਾਲਾ। ਜਿਹੜਾ ਅੱਲਾ ਪਾਕ ਤੈਨੂੰ ਜੰਨਤੀ ਅਨਾਰ ਖਿਲਾ ਸਕਦਾ, ਕੀ ਉਹ ਤੈਨੂੰ ਸਾਰੀ ਜ਼ਿੰਦਗੀ ਭੁੱਖਾ ਰੱਖਦਾ? ਜਿਹੜਾ ਸਵਾਲ ਤੂੰ ਕਿਸੇ ਇਨਸਾਨ ਦੇ ਅੱਗੇ ਰੱਖਿਆ, ਜੇਕਰ ਇਹੀ ਸਵਾਲ ਤੂੰ ਆਪਣੇ ਪਰਵਰਦਿਗਾਰ ਦੇ ਅੱਗੇ ਰੱਖਦਾ ਤਾਂ ਉਹ ਤੈਨੂੰ ਜ਼ਰੂਰ ਅਤਾ ਕਰਦਾ। ਮੈਂ ਤੇਰੇ ਤੋਂ ਇਹ ਰੋਟੀਆਂ ਇਸੇ ਕਰਕੇ ਖਾਧੀਆਂ ਕਿਉਂਕਿ ਮੈਨੂੰ ਪਤਾ ਤੂੰ ਅੱਲਾ ਦਾ ਨੇਕ ਬੰਦਾ, ਤੂੰ ਅੱਲਾ ਦੀ ਇਬਾਦਤ ਕਰਨ ਵਾਲਾ ਬੰਦਾ। ਮੈਂ ਨਹੀਂ ਸੀ ਚਾਹੁੰਦਾ ਕਿ ਤੂੰ ਕਿਸੇ ਚੋਰ ਦੇ ਘਰ ਦੀਆਂ ਇਹ ਬਹੀਆਂ ਰੋਟੀਆਂ ਖਾਵੇਂ ਅਤੇ ਅੱਲਾ ਪਾਕ ਦੇ ਨਾਲ ਗੱਦਾਰੀ ਕਰੇ, ਉਹਦੀ ਦਰਬਾਰ ਦੇ ਉਹਦੀ ਸ਼ਾਨ ਦੇ ਵਿੱਚ ਤੂੰ ਗੁਸਤਾਖੀ ਕਰੇ। ਇਸੇ ਕਰਕੇ ਮੈਂ ਤੈਨੂੰ ਇਹ ਰੋਟੀਆਂ ਨਹੀਂ ਖਾਣ ਦਿੱਤੀਆਂ। ਉਸ ਦਰਵੇਸ਼ ਦੇ ਉਸ ਕੁੱਤੇ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਫਕੀਰ ਦੀਆਂ ਅੱਖਾਂ ਖੁੱਲ੍ਹ ਗਈਆਂ, ਉਹਨੂੰ ਆਪਣੀ ਭੁੱਖ ਵੀ ਭੁੱਲ ਗਈ ਅਤੇ ਉਹ ਭੱਜਾ ਪਹਾੜ ਉੱਪਰ ਨੂੰ। ਆਪਣੀ ਗਾਰ ਦੇ ਵਿੱਚ ਪਹੁੰਚ ਕੇ ਸਜਦੇ ਵਿੱਚ ਸਿਰ ਰੱਖ ਕੇ ਰੋ ਰੋ ਕੇ ਪੂਰੀ ਰਾਤ ਅੱਲਾ ਪਾਕ ਦੀ ਬਾਰਗਾਹ ਦੇ ਵਿੱਚ ਦੁਆਵਾਂ ਕੀਤੀਆਂ, ਮਾਫ਼ੀਆਂ ਮੰਗੀਆਂ। ਅੱਲਾ ਪਾਕ ਨੇ ਬੜੀ ਰਹਿਮਤ ਕੀਤੀ, ਉਸ ਫਕੀਰ ਦੀ ਗਲਤੀਆਂ ਨੂੰ ਮਾਫ਼ ਕੀਤਾ ਅਤੇ ਉਹਦੇ ਲਈ ਜੰਨਤੀ ਭੋਜਨ ਦਾ ਇੰਤਜ਼ਾਮ ਕੀਤਾ। ਸੋ ਇਹ ਕਹਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਆ ਕਿ ਜਦੋਂ ਵਿਸ਼ਵਾਸ ਕਰੀਏ, ਪੂਰਾ ਵਿਸ਼ਵਾਸ ਕਰੀਏ ਆਪਣੇ ਮਾਲਕ 'ਤੇ, ਹਾਲਾਤ ਕਿੱਦਾਂ ਦੇ ਵੀ ਹੋਣ, ਉਹਦਾ ਡਰ ਛੱਡ ਕੇ ਕਦੀ ਕਿਤੇ ਨਾ ਜਾਈਏ। ਉਹੀ ਸਾਨੂੰ ਦੇਣ ਹਾਰਿਆ, ਬਖਸ਼ਣ ਹਾਰਿਆ, ਉਹੀ ਸਭ ਕੁਛ ਕਰਨ ਹਾਰਿਆ, ਉਹੀ ਕਰਨੇ ਵਾਲਾ ਆ, ਉਹੀ ਕਰਾਉਣੇ ਵਾਲਾ ਆ। ਉਸ ਤੋਂ ਸਿਵਾ ਕੋਈ ਕੁਝ ਨਹੀਂ ਕਰ ਸਕਦਾ। ਸੋ ਜਦੋਂ ਵੀ ਮੰਗੋ ਆਪਣੇ ਪੀਰੋ ਮੁਰਸ਼ਦ ਉਸ ਅੱਲਾ ਪਾਕ ਤੋਂ ਮੰਗੋ, ਕਦੀ ਕਿਸੇ ਅੱਗੇ ਹੱਥ ਨਾ ਫੈਲਾਓ। ਅੱਲਾ ਪਾਕ ਦੇ ਕੇ ਕਦੇ ਨਹੀਂ ਮੰਗਦਾ, ਕਦੇ ਸੁਣਾਉਂਦਾ ਵੀ ਨਹੀਂ, ਸੋ ਹਮੇਸ਼ਾ ਉਹਦੇ ਤੋਂ ਮੰਗੋ। ਸੋ ਇਸ ਕਹਾਣੀ 'ਤੇ ਗੌਰ ਜ਼ਰੂਰ ਕਰਿਓ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਰਮਾਤਮਾ ਤੁਹਾਡਾ ਭਲਾ ਜ਼ਰੂਰ ਕਰਨਗੇ।